ਹੈਲੋ ਦੇਖੋ ਜੀ, ਇਹ 15 ਪਿੰਡਾਂ ਦੇ ਵਿੱਚ ਲੋਕਾਂ ਦੇ ਪੱਠੇ ਵੀ ਮਰ ਗਏ ਆ, ਪੱਠੇ ਵੀ ਚਾਹੀਦੇ ਆ, ਤੇ ਲੋਕਾਂ ਨੂੰ ਵੀ ਖਾਣ ਪੀਣ ਨੂੰ ਸਹੂਲਤ ਚਾਹੀਦੀ ਆ, ਤੇ ਦਵਾਈਆਂ ਦਾ ਵੀ ਚਾਹੀਦਾ ਵਾ, ਸਾਰਾ ਇੰਤਜ਼ਾਮ। ਇਹੀ ਗੱਲ ਆ ਜੀ ਬਸ। ਬਾਕੀ ਪਾਣੀ ਤਾਂ ਬਹੁਤ ਹਜੇ ਵੱਧ ਰਿਹਾ ਵਾ, ਹਜੇ ਘਟਿਆ ਨਹੀਂਗਾ ਕਿਸੇ ਪਾਸਿਓਂ ਵੀ। ਪਤਾ ਨਹੀਂ ਪਿੱਛੋਂ ਪਾਣੀ ਕੀ ਚੱਕਰ ਆ, ਬਹੁਤ ਪਾਣੀ ਆ ਰਿਹਾ ਵਾ। ਤੇ ਇਹ ਪ੍ਰਸ਼ਾਸਨ ਅੱਗੇ ਬੇਨਤੀ ਆ ਵੀ ਜਿਹੜੇ ਲੋਕ ਮੰਡ 'ਚ ਬੈਠੇ ਆ, ਜੇ ਲੋਕ ਘਰਾਂ ਦੇ ਵਿੱਚ ਰਾਖੀ, ਕਿਉਂ ਲੋਕ ਉੱਥੇ ਜੇ ਆਉਂਦੇ ਆ ਤਾਂ ਫਿਰ ਉੱਥੇ ਚੋਰੀ ਹੋ ਸਕਦੀ ਆ। ਸਾਰੇ ਲੋਕ ਆਪਦੇ ਘਰਾਂ 'ਚ ਬੈਠੇ ਆ, ਪੱਠਿਆਂ ਦਾ, ਰੋਟੀ ਪਾਣੀ ਦਾ, ਦਵਾਈ ਦਾ ਸਾਰਾ ਇੰਤਜ਼ਾਮ ਚਾਹੀਦਾ ਜੀ। ਅਸੀਂ ਗੱਲ ਹੁਣ ਮੇਰੇ ਤੋਂ ਮੁੱਕ ਗਿਆ।